मैं अज वो लैटर जी तू दे लगा जिस लैटर नाल पंजाब दे विच फौज दे आउण दा रस्ता खोलिया गया। उन्होंने शहीदी पुरब नूं चुणिया कि इस दिन जदों संगत सारी अंदर आ जूगी असीं इत्थे जिहड़ा वा उह एक्शन करना। क्योंकि पंजाब नूं हमेशा ये एक हथियार वजों वरतदे रहे ने जिन्ने पॉलिटिशियन हो। दो दिन इत्थे आण के CBI IB रा मिलटरी पुलिस आर्मी इंटैलीजेंस पंजाब पुलिस CID पंजाब ये सत्त एजेंसियों ने इंटैरोगेट किया दो दिन इत्थे। इन दोवां दिनां च उन्हां चित दिता पहले सत्त दिन तो अलग रहे जी। मैनू एक छोटे जे सैल दे विच कन्फाइन कर दिता जिहदे नाल मेरी मूवमेंट कोई नहीं, मेरे शरीर के मसल जिहड़े आ क्लीयर होए ही, वह उत्थे मुड़ के स्टिप हो गए। मैं अज तक चंगी तरह तुर नहीं सकिया। डॉक्टरों नूं नहीं उन्हां पता मनुखी अंगां दा जिन्ना इन्हां नूं पता ही इंटैरोगेटर नूं भी किहड़े अंग तों कि तरह किन्ने चिर च बंदा मरदा। पोस्टां पास्टां पैंदियां जी, ये सिख कड़छी वाले रह गए जी, बुत कड़छी दे लग गए जी। वो भले लोगो देग ते तेग दा सिद्धांत है। देग दा सिद्धांत गुरु नानक देव जी ने दिता। तेग तां ही चल सकदी जे देग चलदी रहे ते तेग जिहड़ी आ उह देग दी जिहड़ी आ खुशहाली दी प्रतीक आ। देग ते तेग जिहड़ी आ खुशहाली तां रह सकू जे कोई उस चीज़ की पहरेदारी करने वाली वो तेग करती है। तो इन्हां दोवां चीज़ां दे अलंबरदार सिख सिद्धांत आ। उहनू ये चंगा नहीं लगता कि हरिमंदर साहब तो, क्योंकि इतों ही जी आवाज़ सदा जाती है। उन्होंने ये चंगा नहीं लगता भी हरिमंदर साहब तो ये जी दोवें सिद्धांत जोड़े आ चलते रहन। देग तेग जग में दो चले, राख आप मोहे और मतलब गुरु गोबिंद सिंह जी भी चौपड़ी साहब के अरदास रूपी बेनती करते हैं अकाल गुरु परमेश्वर को। तो ये जड़ा वा ये सिद्धांत इतों जोड़ा वो प्रगट हों, इस करके उन्हें हरिमंदर साहब ने हमला किया। आ कारण सके जिथे वो सिखा राजनीतिक तौर पर दबाना चाहती सी, जिसे सिखा धार्मिक तौर पर दबाना चाहती सी, उत्थे सिख कौम मलियामेट करना चाहती सी, उस करके ये ब्लू स्टार बने। वाहिगुरू जी का खालसा वाहिगुरू जी की फतेह। सरकारी पद्धर उत्ते जदों भी जंगा छेड़िया जांदियां ने, भावें वह घर के अंदर होण या भावें दूजे मुल्कां दे उत्ते, उन्हां दे जिहड़े तत्थ ने कदे भी सामने नहीं आउंदे। वख-वख कड़ियां नूं जोड़ के एक सबूत तैयार हुंदा है, एक अंदाजा लाया जाता है कि इन्हां तरीकियां दे नाल इन्हां कारणां करके जिहड़ी जंग होई ते उहदे विच की नुकसान होए। इसे नुकते तो उत्ते जदों गल 1984 घल्लूघारे की करिए, जदों दरबार साहब के उत्ते भारतीय फौज वालों हमला किया गया, उहदे कई कड़ियां ने अज तक जिहड़े सबूत एक नुकते दे विच एक ठोस रूप दे विच जिहड़े सामने नहीं आउंदे। क्यों? क्योंकि वह सरकारी पद्धर दे उत्ते जथेबंधक तौर दे उत्ते किया गया हमला सीगा। इस करके उहदियां वख-वख कड़ियां नूं जानना, उहनां नूं इकट्ठा करना बहुत जरूरी है, तां जो एक ठोस नतीजे दे उत्ते पहुँचिया जाए कि हमले के कारण की सीगे। हमले के कारणों का जदों सरकार दसदी है, जदों मीडिया दसदी है सरकारी हवालिया के नाल, तो वह कारण वखरे होंदे ने। जदों पीड़ित इस नूं दसदे ने, इहदे कारणों नूं दसदे ने, इहदे कड़ियां नूं लभदे ने, तो उहदे कारण वखरे सामने आउंदे ने। इसे तहत अज जून 1984 घल्लूघारे दे हमले दे पिछे सरकार दी की मंशा सी, सरकार ने अपने आप नूं सेफ किवें रखिया, अपने ही अंदर अपने ही लोगों के उत्ते हमला करके भी अपने आप को किवें सेफ रखिया, इस बारे अज गल करांगे। तो साडे नाल मौजूद ने एडवोकेट भगवंत सिंह जी सियालका, जिथे एक वकील ने उत्थे इस संघर्ष दे विच उन्होंने अपनी पूरी जीवन जिहड़ा हंडाया हैगा, संघर्षी तौर दे उत्ते भी ते एक विद्यार्थी कारकुन दे तौर दे उत्ते भी। सो एक सियासतदान वजों भी, एक वकील वजों भी, ते एक संघर्षी योधे वजों भी इस लहर नूं बहुत बखूबी तरह जाणते ने। सो अज इसे सवाल ते गल करांगे एडवोकेट भगवंत सिंह सियालका जी नाल। वाहिगुरू जी का खालसा वाहिगुरू जी की फतेह जी। वाहिगुरू जी का खालसा वाहिगुरू जी की फतेह। मुढ़ला सवाल सर यही है कि सरकार दी इस जून 1984 दा हमला दरबार साहब उत्ते करन पिछे मंशा की सीगी, ते सरकार ने इस सारे घटनाक्रम नूं घड़ के भी अपने आप नूं किद्दां सेफ रखिया? देखो जून 1984 दा जिहड़ा इह हमला, इहदे पिछे पिछोकड़ जिहड़ा उह बड़ा डूंघा, क्योंकि
इंदिरा गांधी या गांधी परिवार नहरू परिवार हमेशा हिंदुस्तान की सतह के उत्ते काबज रहा लंबा समा तो उस सतह के नशे दे विच इंदिरा गांधी ने अपने विरोधियों को कुचलने लिए उन्हें एमरजेंसी ला दी। एमरजेंसी लाने तो बाद अपोजिशन के कुछ आगू फड़े गए, कुछ रूपोश हो गए, कुछ जड़े वो मुआफ़ी मांगे। उस वेले मीडिया के उत्ते अखबार के उत्ते टैलीविजन या रेडियो के सारे साधना से प्रचार प्रसार के सारे साधना से उन्हें कोई भी खबर अजी नहीं होंगी जी फिल्टर होकर ना प्रसारित हो गए जी। वो खबर जड़ियाँ दमन का चक्कर चल रहा है तो दमन के चक्कर अपने आप को साफ रखने वास्ते उन्हें जोड़े वो इन प्रचार के साधना से पाबंदी लाई सी। पर जोड़े इन तो पीड़ित से जिन्हों वरत रहा जोड़े आना श्रोमणी अकाली दल ने जोड़ा ये खिलाफ़ जोड़ा वो मोर्चा लाया क्योंकि पंजाब हमेशा ये एक हथियार वजों वरतते रहे हैं जिन्हें पॉलिटिशियन आते हैं। जो श्रोमणी अकाली दल ने मोर्चा लाया तो कुदरती गल उस वेले पंजाब दे दूसरी धिर कांग्रेस सी। कांग्रेस जिहड़ी आ इंदिरा गांधी नाल खलोगी तो पंजाब दे विच अकाली दल नूं लंबा समा जिहड़ा वो मोर्चा लाउणा पिया। तो उस मोर्चे दे दौरान जदों अकाली दल की उपरली हाई कमांड लीडरशिप जिहड़ी ओह जेल चली गई तो उस वेले दमदम टकसाल दे मुखी संत बाबा करतार सिंह जी भिंडरांवालिया ने इस चीज़ नूं जिहड़ा जी इस मोर्चे उन्होंने 37 जलूस कढ़े तो उन्होंने जलूसों के नाल जिहड़ा इस मोर्चे नूं बल मिलता रहा उस बल वजों जिहड़ा इस मोर्चे दे विच पिछे जिहड़ी आ गिरफ्तारियों का सिलसिला जारी रहा जी। उस समय DC निरंजन सिंह अजे बंदे जिहड़े आ उन्होंने बड़ा टकसाल के खिलाफ बहुत जोर लाया पर फिर भी चलो अल्टीमेटली वो एमरजेंसी टुटी। एमरजेंसी टुटने तो बाद इंदिरा गांधी भी हारी। उहदा दुख इंदिरा गांधी नूं बड़ा सी जी। उन्हें क्योंकि वो वन मैन शो सीगा भावें लेडी सी उन्हें जिहड़ा उन्हें अपनी सारी पार्टी नूं जदों दुबारा पावर चाही उस सारी सरकार नूं उन्हें इस चीज़ लई वरत्या उस ताकत नूं इस चीज़ लई वरत्या कि मैं हुण श्रोमणी अकाली दल नूं सबक सिखाउणा मैं दमदम टकसाल नूं जिहड़ा नुकसान पहुँचाउणा उस चीज़ के सिट्टे वजो उन्हें अजिहियां चीज़ां नूं अंजाम देना शुरू किया जिहदे नाल जिवें SYL दे उत्ते मोर्चा लाउणा पिया श्रोमणी अकाली दल नूं कपूरी दे पंजाब दीआं हक्की मंगां अज सारे सूबे गल कर रहे ने फैडरलिज्म दी। उस वेले श्रोमणी अकाली दल ने गल कीती सी आनंदपुर साहब दे मते दी। वो आनंदपुर साहब दे मते दे डाकूमेंट नूं उन्हें अपने मीडिया राहीं इन्ना विरोधी ढंग नाल प्रचार है कि वह इस तरह का डाकूमेंट उन्हें बना के प्रचार दिता जिहदे नाल वो पोलराइजेशन करन दे विच सफल हो गई। पोलराइजेशन उन्हें की थी कि जिवें ये जिहड़ियां ये चीज़ां देश नूं तोड़न वालियां ने जदों कि अज्ज वो सारे सूबे मंग कर रहे हैं। उहदे तों बाद उन्हें दमदम टकसाल ते भी जिहड़ा दमन का चक्कर चलाउणा शुरू किया जिहदे विच उस वेले साडे आल इंडिया सिख स्टूडेंट्स फैडरेशन के प्रधान भाई अमरीक सिंह जी जिहड़े उस वेले स्कूलों कॉलेजों विच नौजवानी नूं जिहड़ी पतित होण वल नूं तुर पई सी उहनूं उह दुबारा उन्होंने ठल पा के तो लैन का स्कूलों कॉलेजों नूं जिहड़ा खुले दाड़े प्रकाश सिरां ते दस्तारा सोहणियां वह जिहड़ियां वह कदी भी उन्हां को बर्दाश्त नहीं हो सकदियां। इस करके उन्होंने ये एक प्री कैलकुलेटड प्री प्लैंड जिहड़ा सी उन्होंने जिहड़ा वह मूव शुरू कर दित्ती कि हुण असीं किवें ये चीज़ जिहड़ी अंजाम देनी है। उहदे वास्ते वह करद्या गिरफ्तारियां हुंदियां रहियां उहनां दे असर कोई ना होया। अल्टीमेटली सारा पंजाब जिहड़ा सी वह जेलां च जाण वास्ते तैयार हो गया। पंजाब दीआं जेलां भर गईआं। इंदिरा गांधी ने प्रैजीडेंट रूल राता दरबारा सिंह दी वजारत तों बाद जिवें प्रैजीडेंट रूल राता तो कुदरती गल सारी ताकत सेंटर दे हथ चली गई। उहदे तों इन्हां ने चक्राता ते इक उधर साउथ हल जिहड़ा सी इन्हां आर्मी नूं दे दिता कि तुसीं हरिमंदर साहब का मॉडल बना के दे दिता उत्थे रिहर्सलां करन वास्ते एक्सरसाइज करन वास्ते। जनरल SK सिन्हा वी इहदे ते गल करदे ने। एक विच गल टुकांगा मैं सवाल एक गुस्सा अकाली दल ते सीगा गुस्सा दमदमी टकसाल दे उत्ते सीगा फिर हमला जिहड़ा उह दरबार साहिब नूं क्यों निशाना बनाया जा रहा सी जदकि इह तां हर धर्म दे बंदे लई इत्थे जीआं आख्या जांदा हैगा। देखो ये चीज़ जिहड़ी आ मैं
एक्सप्लेन करदा, जनरल सिन्हा नूं जदों इह गल कही गई उन्हां ना कर दित्ती, फिर उन्हें अपने टोडी जिहड़े सी उन्हां नूं पालना शुरू किया, ताकत उहदे कोल हरिमंदर साहब जिहड़ा जिथे सारी दुनिया लई जिहड़ा उह हैगा सभे सांझीवाल सिद्धांत तों किसे नूं बारा जी सिद्धांत दी तर्जमानी करदा, जिथे चारे दरवाजे चौं वर्णा लई खुले ने, चौं धर्मां लई खुले ने, ये लोकां लई, ये लकाई लई, ये मनुखता लई जिहड़ा उह सांझीवालता दी गल करदा, पर दुश्मन वार किथे करदा? दुश्मन हमेशा वार करदा तुहाडे दिल ते। तो श्रोमणी अकाली दल का जिहड़ा दिल आ वो हरिमंदर साहब है, सिखां दा दिल हरिमंदर साहब है, तुहानूं उत्थे पीड़ पहुँचाऊगा दुश्मन जिथे तुहानूं सब तों वध पीड़। श्रोमणी गुरद्वारा प्रबंधक कमेटी का दफ्तर जिहड़ा है हरिमंदर साहब कंपलैक्स दे विच, जे कोई मोर्चे लगते तो हरिमंदर साहब तो लगते हैं, भावें मंजी साहब दवान हाल तो अकाल तख्त साहब तो लगते, पर क्योंकि ये एक सेम जिहड़ा प्रैमसिज उहदा हिस्सा ने, इस करके उन्हें चुनिया इत्थे कि 3 जून नूं भावें पंजाब दे समेत पाकिस्तान जिथे गुरु साहब जी की शहादत हुई है सारे वर्ल्ड दे विच जिहड़ा वो इस गुरपुरब नूं मनाया जाता शहीदी गुरपुरब नूं गुरु अर्जन देव साहब जी दे, पर इत्थे खास तौर पर सिख संगतां दा जिहड़ा वो ज़्यादा इत्थे भावना हुंदी है। इंदिरा गांधी तो कल्ले अकाली दल नाल थोड़ा कर रही सी गुस्सा, तो पंजाब की कीमत तो हिंदुस्तान जितना चाहती, जदों हिंदुस्तान जितना चाहती तो कोई ना कोई जया उन्हें करना ही जिहदे नाल लोकां नूं जापे भी इंदिरा गांधी जिहड़ी आ बहुत वड्डी उह दुर्गा, तो उन्हें एक किस्म की नसलकुशी करन दी पंजाब की गल सोच ली। बड़े सबूत अज कल आ रहे ने सामने भई वो जिहड़ा पंजाब दे पिंडां दे जो ऑपरेशन वुडरोज हरिमंदर साहब दे विच जिहड़ा वो सारयां नूं घेर के ते फौज दे राहीं मारना चाहुंदी सी। ਤੁਸੀਂ ਇੱਕ ਸਿਆਸੀ ਸਾਰਾ ਘਟਨਾਕ੍ਰਮ ਜਿਹੜਾ ਦੱਸਿਆ ਵੀ ਸਿਆਸੀ ਪਿਛੋਕੜ ਕੀ ਸੀਗਾ ਪਿਛਲੇ 10 ਸਾਲ ਦਾ 1975 ਤੋਂ ਲੈ ਕੇ, ਭਾਵੇਂ ਕਿ ਉਹ ਤੋਂ ਪਿੱਛੇ ਵੀ ਚਲੇ ਜਾਈਏ 1947 ਤੱਕ ਤਾਂ ਆਪਾਂ ਨੂੰ ਕਈ ਕਾਰਨ ਮਿਲ ਜਾਣਗੇ, ਪਰ ਸਿਆਸੀ ਤੌਰ ਦੇ ਨਾਲ ਨਾਲ ਤੁਸੀਂ ਇੱਕ ਆਪਣੀ ਵਕਾਲਤ ਦੇ ਵਿੱਚ ਵੀ ਬਹੁਤ ਬਾਖੂਬੀ ਜਿਹੜਾ ਇੱਕ ਸਫ਼ਰ ਤੈਅ ਕੀਤਾ। ਜੇ ਕਾਨੂੰਨੀ ਤੌਰ 'ਤੇ ਦੇਖੀਏ ਤਾਂ ਇੱਕ ਸਰਕਾਰ ਨੇ ਆਪਣੇ ਹੀ ਘਰ ਦੇ ਵਿੱਚ ਆਪਣੇ ਮੁਲਕ ਦੇ ਅੰਦਰ ਆਪਣੇ ਹੀ ਲੋਕਾਂ ਨੂੰ ਜਿਹੜਾ ਇਸ ਕਦਰ ਮਾਰਿਆ ਹੈ ਨਾ ਕਿ ਉਹਦੀ ਦੇਖੋ ਭਾਰਤ ਦੇ ਵਿੱਚ ਅੱਜ ਤੱਕ ਕੋਈ ਆਪਾਂ ਨੂੰ ਉਦਾਹਰਣ ਨਹੀਂ ਮਿਲਦੀ, ਇਹ ਪੋਸੀਬਲ ਕਿਵੇਂ ਹੋ ਸਕਿਆ? ਕਾਨੂੰਨੀ ਤੌਰ ਦੇ ਉੱਤੇ ਕੋਈ ਅੜਚਨ ਨਹੀਂ ਆਈ ਜਾਂ ਕਾਨੂੰਨੀ ਤੌਰ 'ਤੇ ਉਹਨਾਂ ਨੇ ਆਪਣੇ ਆਪ ਨੂੰ ਸੇਫ ਕਿਵੇਂ ਕੀਤਾ? ਵੇਖੋ ਜਿਹੜਾ ਨਾ ਆਪਣਾ ਕੁਝ ਪੈਰਾਮੀਟਰਸ ਨੇ 1648 ਦੇ ਵਿੱਚ ਜਿਹੜਾ ਉਹ ਪ੍ਰਿਜਨਰਸ ਆਫ ਵਾਰ ਜਿਹੜੇ ਆ ਉਹਨਾਂ ਵਾਸਤੇ ਜਿਹੜਾ ਨਾ, ਕਿਉਂਕਿ ਪਹਿਲਾਂ ਬੰਦੇ ਜਿਹੜੇ ਫੜੇ ਜਾਣੇ ਜਾਂ ਉਹਨਾਂ ਨੂੰ ਕਤਲ ਕਰ ਦੇਣਾ ਜਾਂ ਉਹਨਾਂ ਕੋਲੋਂ ਗੁਲਾਮੀ ਕਰਵਾਉਣੀ, ਇਹ ਉਦੋਂ ਵਰਲਡ ਨੇ ਜਿਹੜਾ ਇਹਦੇ ਬਾਰੇ ਸੋਚਣਾ ਸ਼ੁਰੂ ਕਰਤਾ ਸੀ, ਪਰ ਹਿੰਦੁਸਤਾਨ ਦੀ ਉਸ ਹਾਕਮ ਨੇ ਅਜਿਹੇ ਤਰੀਕੇ ਨਾਲ ਕਦੀ ਵੀ ਨਹੀਂ ਸੋਚਿਆ ਵੀ ਮੈਂ ਕੀ ਕਰਨ ਜਾ ਰਹੀ ਹਾਂ। ਉਹਨੇ ਇਹਦੇ ਵਾਸਤੇ ਜਿਹੜੀ ਆਪਣੀ ਪੇਸ਼ਬੰਦੀ ਸ਼ੁਰੂ ਕਰ ਦਿੱਤੀ, ਪੇਸ਼ਬੰਦੀ ਦੇ ਵਜੋਂ ਉਹਨੇ ਜਿਹੜਾ 1983 ਦੇ ਦਸੰਬਰ ਦੇ ਵਿੱਚ ਉਹਨੇ ਵਸੀਹ ਪਾਵਰਾਂ ਦੇ ਦਿੱਤੀਆਂ, ਖੁੱਲ੍ਹੀਆਂ ਖੁੱਲ੍ਹੇ ਅਧਿਕਾਰ ਦੇ ਦਿੱਤੇ, ਅਤੇ ਦਿੱਤੇ ਕਿਵੇਂ? ਉਹਨੇ ਅਮੈਂਡਮੈਂਟ ਕੀਤੀ ਚੰਡੀਗੜ੍ਹ ਦੇ ਸੰਬੰਧ ਵਿੱਚ ਜਿਹੜਾ ਨਾ, ਚੰਡੀਗੜ੍ਹ ਕਿਉਂਕਿ ਪੰਜਾਬ ਦਾ ਹਿੱਸਾ, ਉਹਨੇ ਐਕਟ ਪਾਸ ਕੀਤਾ, ਐਕਟ ਦੇ ਵਿੱਚ ਅਮੈਂਡਮੈਂਟ ਕੀਤੀ 1983 ਦੇ ਵਿੱਚ ਉਹਨੇ ਕੀਤੀ ਆ 8 ਦਸੰਬਰ 1983 ਨੂੰ। ਇਹ ਇਹਦੇ ਵਿੱਚ ਜਿਹੜਾ ਇਹ ਕਦੀ ਵੀ ਜਿਹੜਾ ਨਾ ਜੀ, ਜਦੋਂ ਕੋਈ ਅਮੈਂਡਮੈਂਟ ਆਉਂਦੀ ਆ ਤਾਂ ਘੱਟੋ ਘੱਟ ਮੈਂਬਰ ਪਾਰਲੀਮੈਂਟਸ ਜਾਂ ਮੀਡੀਆ ਦੇ ਵਿੱਚ ਕੋਈ ਨਾ ਕੋਈ ਇਹਦਾ ਜ਼ਿਕਰ ਆਉਂਦਾ, ਬਿਨਾਂ ਕਿਸੇ ਜ਼ਿਕਰ ਤੋਂ। ਇੱਕ ਬੜੀ ਇਹਦੇ 'ਚ ਉਹਨਾਂ ਖੁੱਲ੍ਹੀਆਂ ਪਾਵਰਾਂ ਦਿੱਤੀਆਂ ਕਿ ਕੋਈ ਵੀ ਸਬ ਇੰਸਪੈਕਟਰ ਰੈਂਕ ਦਾ ਬੰਦਾ ਜਾਂ ਆਰਮੀ ਦਾ ਕੋਈ ਅਥੋਰਾਈਜ਼ਡ ਪਰਸਨ, ਐਨੀ ਮੈਜਿਸਟਰੇਟ ਔਰ ਪੁਲਿਸ ਅਫਸਰ ਨਾਟ ਬਿਲੋ ਦਾ ਰੈਂਕ ਆਫ ਸਬ ਇੰਸਪੈਕਟਰ ਔਰ ਹਵਾਲਦਾਰ ਇਨ ਕੇਸ ਆਫ ਆਰਮਡ ਬ੍ਰਾਂਚ ਆਫ ਦਾ ਪੁਲਿਸ ਮੇ ਬੀ, ਉਹ ਕਿਸੇ ਵੀ ਜਗ੍ਹਾ ਜਾ ਕੇ ਅਤੇ ਤਲਾਸ਼ੀ ਲੈ ਸਕਦਾ। ਇਸ ਬਹਾਨੇ ਨਾਲ ਇਹ ਲਿਖਤ ਕਰਕੇ ਵੀ ਇੱਥੇ ਮੈਨੂੰ ਸ਼ੱਕ ਆ ਜੀ ਕੋਈ ਅਜਿਹੇ ਬੰਦੇ ਹੋਣਗੇ ਜਿਨ੍ਹਾਂ ਜਿਹੜੇ ਲਾ ਐਂਡ ਆਰਡਰ ਲਈ ਖਤਰਾ ਨੇ, ਉਹ ਈਵਨ ਉੱਥੇ ਜਾ ਕੇ ਫਾਇਰਿੰਗ ਕਰਦਾ, ਜੇ ਫਾਇਰਿੰਗ ਕਰਨ ਨਾਲ ਕੋਈ ਬੰਦਾ ਮਾਰਿਆ ਜਾਂਦਾ ਉਹਨੂੰ ਇਸ ਚੀਜ਼ 'ਚ ਇਹ ਵੀ ਪਾਵਰ ਦਿੱਤੀ ਗਈ।
ਇਹ ਤੋਂ ਇਲਾਵਾ ਵੀ ਪਾਵਰ ਦਿੱਤੀ ਗਈ ਵੀ ਤੁਸੀਂ ਕਿਸੇ ਵੀ ਜਾ ਕੇ ਬਿਲਡਿੰਗ ਦੇ ਵਿੱਚ ਕਿਸੇ ਵੀ ਜਗ੍ਹਾ ਤੁਸੀਂ ਜਾ ਕੇ ਕਹਿ ਸਕਦੇ ਜੇ ਵੀ ਇੱਥੇ ਜਿਹੜਾ ਜੀ ਸਾਨੂੰ ਸ਼ੱਕ ਹੈ ਇੱਥੇ ਕੋਈ ਹਥਿਆਰਾਂ ਦਾ ਜ਼ਖੀਰਾ ਹੋ ਸਕਦਾ, ਉੱਥੇ ਜਾ ਕੇ ਤੁਸੀਂ ਜੋ ਮਰਜ਼ੀ ਕਰਦੇ ਹੋ ਤੁਹਾਡੇ 'ਤੇ ਕੋਈ ਐਕਸ਼ਨ ਨਹੀਂ ਆਊਗਾ। ਤੁਹਾਨੂੰ ਕਾਨੂੰਨ ਵਜੋਂ ਇਹ ਜਿਹੜੀ ਆ ਇੱਕ ਸ਼ੀਲਡ ਪ੍ਰਦਾਨ ਕਰ ਦਿੱਤੀ। ਇਹ ਉਹਨੇ ਕੀਤਾ ਚੰਡੀਗੜ੍ਹ ਦੇ ਸੰਬੰਧ 'ਚ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ। ਇਸ ਤਰ੍ਹਾਂ ਇਹਦੀ ਕੰਟੀਨਿਊਟੀ 'ਚ ਸੇਮ ਡੇ ਉਹਨੇ ਇੱਕ ਐਕਟ ਜਿਹੜਾ ਅਮੈਂਡ ਹੋਰ ਕਰ ਦਿੱਤਾ, ਪੰਜਾਬ ਡਿਸਟਰਬਡ ਏਰੀਆ ਐਕਟ 1983, ਇਹ ਵੀ 8 ਦਸੰਬਰ ਨੂੰ ਕਰਦਾ। ਉਹਦਾ ਜਿਹੜਾ ਵਾ ਉਹ ਐਕਟ ਜਿਹੜਾ ਹੈਗਾ 33, ਇਹ 32 ਆ। ਪਹਿਲਾਂ ਪੰਜਾਬ ਦੀ ਜਿਹੜੀ ਆ ਅਮੈਂਡਮੈਂਟ ਕਰ ਦਿੱਤੀ ਅਤੇ ਮੁੜ ਕੇ ਨਾਲ ਹੀ ਚੰਡੀਗੜ੍ਹ ਦੀ ਕਰ ਦਿੱਤੀ, ਸੇਮ ਪਾਵਰਾਂ ਇਹਦੇ 'ਚ ਦੇ ਦਿੱਤੀਆਂ। ਹੁਣ ਇਹਨਾਂ ਪਾਵਰਾਂ ਤੋਂ ਬਾਅਦ ਦਸੰਬਰ ਦੇ ਵਿੱਚ ਉਹਨੇ ਆਪਣੀ ਪੇਸ਼ਬੰਦੀ ਕਰ ਲਈ। ਕਾਹਦੇ ਲਈ ਕੀਤੀ? ਉਹਨੂੰ ਪਤਾ ਮੇਰੀ ਫੌਜ ਨੇ ਕੀ ਕਰਨਾ, ਅਤੇ ਉਹਦੇ ਤੋਂ ਬਾਅਦ ਜਦੋਂ ਕੋਈ ਕੇਸ ਹੋਵੇ ਕੋਈ ਗੱਲ ਹੋਵੇ ਤਾਂ ਮੈਂ ਉਸ ਚੀਜ਼ ਨੂੰ ਜਿਹੜਾ ਵਾ ਉਹ ਉਹਨਾਂ ਦੀ ਸੇਫਗਾਰਡਸ ਵਾਸਤੇ ਇਹਨਾਂ ਦੇ ਖਿਲਾਫ਼ ਕੋਈ ਕੇਸ ਨਾ ਚੱਲ ਸਕੇ, ਇਸ ਚੀਜ਼ ਵਾਸਤੇ ਉਹਨੇ ਦੋਵੇਂ ਇਹ ਜਿਹੜੀਆਂ ਅਮੈਂਡਮੈਂਟਸ ਕਰ ਦਿੱਤੀਆਂ ਐਕਟ ਦੇ ਵਿੱਚ, ਜਿਹਦਾ ਮਤਲਬ ਇੱਕ ਮਾਹੌਲ ਤਿਆਰ ਕੀਤਾ ਜਾ ਰਿਹਾ ਸੀਗਾ, ਇੱਕ ਇੱਕ ਆਪਣੇ ਲਈ ਸੇਫਗਾਰਡ ਤਿਆਰ ਕੀਤੇ ਜਿਹਨਾਂ ਕੋਲੋਂ ਇਹਨੇ ਇਹ ਸਾਰਾ ਕੁਝ ਕਰਵਾਉਣਾ ਹੈ। ਠੀਕ ਹੈ, ਕੀ ਇਹ ਜਿਹੇ ਅਮੈਂਡਮੈਂਟਸ ਨੇ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਵੀ ਹੋਈਆਂ? ਇਹ ਪੰਜਾਬ ਵਾਸਤੇ ਜੀ, ਚੰਡੀਗੜ੍ਹ ਅਤੇ ਪੰਜਾਬ ਵਾਸਤੇ। ਇਹ ਜਿਹੜੇ ਆ ਨਾ ਆਹ ਮੈਂ ਲੈ ਕੇ ਆਇਆ ਨਾ, ਇਹ AIRN ਮੈਨੂਅਲਸ ਨੇ, ਆਲ ਇੰਡੀਆ ਰਿਪੋਰਟਸ। ਠੀਕ, ਇਹਨਾਂ ਦੇ ਵਿੱਚ ਜਿਹੜਾ ਨਾ ਇਹਨਾਂ ਮੈਨੂਅਲਸ ਦੇ ਵਿੱਚ ਹਰ ਇੱਕ ਐਕਟ ਅਤੇ ਹਰ ਇੱਕ ਚੀਜ਼ ਜਿਹੜੀ ਆ ਨਾ ਜਿਹੜੀ ਵੀ ਸੈਂਟਰ ਸਰਕਾਰ ਕਰਦੀ ਆ ਉਹ ਇਹਦੇ ਵਿੱਚ ਦਰਜ ਹੁੰਦੀ ਹੈ। ਇਹ ਜਿਹੜਾ ਇਹ ਸਿਰਫ ਪੰਜਾਬ ਨੂੰ ਦਬਾਉਣ ਵਾਸਤੇ ਜਿਹੜੀਆਂ ਅਮੈਂਡਮੈਂਟਸ ਕੀਤੀਆਂ। ਹੁਣ ਗੱਲ ਆ ਗਈ ਵੀ ਉਹ ਇਹਦੇ ਤੋਂ ਬਾਅਦ ਕਰਨਾ ਕੀ ਚਾਹੁੰਦੀ ਸੀ, ਜਿਵੇਂ ਪਹਿਲਾਂ ਦੱਸਿਆ ਚਕਰਾਤਾ ਅਤੇ ਉੱਧਰ ਉਹਨਾਂ ਨੇ ਇਹ ਰਿਹਰਸਲ ਕਰ ਲਈ, ਉਹਦੇ ਤੋਂ ਬਾਅਦ ਉਹਨਾਂ ਨੇ ਇੱਥੇ ਤਾਂ ਲੰਮੇ ਸਮੇਂ ਤੋਂ CRP ਅਤੇ ਦੂਸਰਾ ਘੇਰਾਬੰਦੀ ਕੀਤੀ। ਉਹਨਾਂ ਨੇ ਸ਼ਹੀਦੀ ਗੁਰਪੁਰਬ ਨੂੰ ਚੁਣਿਆ ਕਿ ਇਸ ਦਿਨ ਜਦੋਂ ਸੰਗਤ ਸਾਰੀ ਅੰਦਰ ਆਜੂਗੀ ਅਸੀਂ ਇੱਥੇ ਜਿਹੜਾ ਵਾ ਉਹ ਐਕਸ਼ਨ ਕਰਨਾ। ਉਹਦੇ ਵਾਸਤੇ ਉਹਨਾਂ ਨੇ ਜਿਹੜਾ ਵਾ 1 ਤਰੀਕ ਨੂੰ ਹੀ 1 ਜੂਨ ਨੂੰ ਹੀ ਗੋਲਾਬਾਰੀ ਕੀਤੀ। ਹੁਣ ਮੈਂ ਤੁਹਾਨੂੰ ਇੱਕ ਲੈਟਰ ਵਿਖਾ ਲੂੰਗਾ ਜਿਹੜਾ ਆਮ ਤੌਰ 'ਤੇ ਪ੍ਰਚਾਰ ਕੀਤਾ ਜਾਂਦਾ ਕਿ ਜਿਹੜਾ ਜੀ ਇਹ ਅਕਾਲੀ ਦਲ ਦੀ ਕੰਸੈਂਟ ਤੋਂ ਬਿਨਾਂ ਕਿਵੇਂ ਪੰਜਾਬ ਦੇ ਵਿੱਚ, ਉਸ ਵੇਲੇ ਸਰਕਾਰ ਹੀ ਜਿਹੜੀ ਆ ਉਹ ਪ੍ਰੈਜੀਡੈਂਟ ਰੂਲ ਸੀਗਾ ਉਸ ਵੇਲੇ, ਨਾ ਕਾਂਗਰਸ ਦੀ ਸਰਕਾਰ ਸੀ ਨਾ ਅਕਾਲੀ ਦਲ ਦੀ। ਅਕਾਲੀ ਦਲ ਦੇ ਉੱਤੇ ਦਮਨ ਕਰਨਾ ਹੀ ਸੈਂਟਰ 'ਚ ਕਾਂਗਰਸ ਦੀ ਸਰਕਾਰ ਸੀ। ਇਹ ਕਈ ਗੱਲਾਂ ਕੀਤੀਆਂ ਜਾਂਦੀਆਂ ਜਾਂ ਕੁਝ ਸ਼ਕਤੀਆਂ ਅਜਿਹੀਆਂ ਨੇ ਜਿਹੜੀਆਂ ਉਹ ਝੂਠੀਆਂ ਲੈਟਰਾਂ ਬਣਾ ਕੇ ਪਾਉਂਦੀਆਂ। ਮੈਂ ਅੱਜ ਉਹ ਲੈਟਰ ਜਿਹੜੀ ਆ ਉਹ ਤੁਹਾਨੂੰ ਦੇਣ ਲੱਗਾ, ਜਿਸ ਲੈਟਰ ਨਾਲ ਪੰਜਾਬ ਦੇ ਵਿੱਚ ਫੌਜ ਦੇ ਆਉਣ ਦਾ ਰਸਤਾ ਖੋਲ੍ਹਿਆ ਗਿਆ। ਇਹ ਹੈਗੀ ਆ ਫਰੋਮ ਸ਼੍ਰੀ AS ਪੂਨੀ, IAS ਸੈਕਟਰੀ ਟੂ ਗਵਰਨਮੈਂਟ ਪੰਜਾਬ ਹੋਮ ਡਿਪਾਰਟਮੈਂਟ ਟੂ GOC ਇੰਚਾਰਜ ਵੈਸਟਰਨ ਕਮਾਂਡ ਕੇਅਰ ਆਫ 56 CO ਕਮਾਂਡਿੰਗ ਆਫਿਸਰ 56 APO। ਅੱਗੇ ਆ ਗਿਆ ਜੀ ਇਹਦਾ ਲੈਟਰ ਦਾ ਨੰਬਰ P3-260-04 ਡੇਟਡ ਚੰਡੀਗੜ੍ਹ ਦਾ 2 June 1984। ਸਰ, ਆਈ ਐਮ ਡਾਇਰੈਕਟਡ ਟੂ ਸੇ ਦੈਟ ਗਵਰਨਮੈਂਟ ਆਫ ਪੰਜਾਬ ਕੰਸਿਡਰਡ ਇਟ ਨਸੈਸਰੀ ਟੂ ਕਾਲ ਇਨ ਦਾ ਆਰਮੀ ਇਨ ਏਡ ਆਫ ਸਿਵਲ ਪਾਵਰ ਇਨ ਵਿਊ ਆਫ ਦਾ ਡਿਟੀਰੀਓਰੇਸ਼ਨ ਲਾ ਐਂਡ ਆਰਡਰ ਸਿਚੁਏਸ਼ਨ ਇਨ ਦਾ ਸਟੇਟ। ਇਮੀਡੀਏਟ ਐਕਸ਼ਨ ਮੇ ਪਲੀਜ਼ ਬੀ ਟੇਕਨ ਇਨ ਦਿਸ ਰਿਗਾਰਡ ਯੂਅਰ ਫੇਥਫੁਲੀ AS ਪੂਨੀ। ਹੁਣ AS ਪੂਨੀ ਕੌਣ ਹੈ ਜੀ? ਇਹ ਹੈ ਸੈਕਟਰੀ ਹੋਮ ਹੈ ਉਸ ਵੇਲੇ ਦਾ। ਇਹ ਕਹਿੰਦਾ ਆਈ ਐਮ ਡਾਇਰੈਕਟਡ, ਹੂ ਇਜ਼ ਡਾਇਰੈਕਟ ਟੂ ਹਿਮ? ਇਹਨੂੰ ਡਾਇਰੈਕਟ ਕਰ ਸਕਦਾ ਸਿਰਫ ਅਤੇ ਸਿਰਫ ਗਵਰਨਰ ਆਫ ਪੰਜਾਬ, ਕਿਉਂਕਿ ਉਸ ਵੇਲੇ ਗਵਰਨਮੈਂਟ ਤਾਂ ਹੈ ਨਹੀਂ। ਅਤੇ ਗਵਰਨਰ ਆਫ ਪੰਜਾਬ ਕੌਣ ਹੈ? ਪ੍ਰੈਜੀਡੈਂਟ ਰੂਲ ਹੈ ਗਵਰਨਰ ਆਫ ਪੰਜਾਬ ਸੈਂਟਰ ਦਾ। ਇਹ ਬੜੀ ਖਾਸ ਤੌਰ 'ਤੇ ਸਮਝਣ ਵਾਲੀ ਗੱਲ ਆ। ਹੁਣ ਇਹ ਗੱਲ ਲਿਖਦਾ 2 ਤਰੀਕ ਨੂੰ, ਮੈਂ ਤੁਹਾਨੂੰ 2 ਤਰੀਕ ਨੂੰ ਮਤਲਬ 2 ਜੂਨ ਨੂੰ ਫੌਜ ਨੂੰ ਚਿੱਠੀ ਲਿਖ ਰਿਹਾ, 2 ਜੂਨ ਨੂੰ ਚਿੱਠੀ ਲਿਖ ਰਿਹਾ। ਇਹ 2 ਬੁੱਕਸ ਨੇ ਜਨਰਲ KS ਬਰਾੜ ਦੀਆਂ। ਇਹਦੇ 'ਚ ਬੜਾ ਕੁਝ ਇੰਦਰਾ ਗਾਂਧੀ ਦੀ ਭੂਮਿਕਾ ਬੰਨਣ ਵਾਸਤੇ ਉਹਦਾ ਕਰਨ ਵਾਸਤੇ ਬੜਾ ਕੁਝ ਲਿਖਦਾ ਪਹਿਲਾਂ ਬਰਾੜ। ਬਟ ਇਹਦਾ ਇਹ 4th ਚੈਪਟਰ ਆ, ਪੇਜ ਨੰਬਰ 40 'ਤੇ ਆਪਰੇਸ਼ਨ ਬਲਿਊ ਸਟਾਰ, 1 ਜੂਨ ਮੇਰੇ ਖਿਆਲ ਆ ਰਿਹਾ ਹੋਊਗਾ।
1 जून नूं लेह दा 22 दा अर्ली आवर्स ऑफ द मॉर्निंग माई डिप्टी ब्रिगेडियर एन के निक्की तलवाड़ एन इनफेंट्री ऑफिसर बिलोंगिंग टू द ग्रनेडियर रेजिमेंट अलोंग विद माई प्रिंसिपल स्टाफ ऑफिसर अराइव्ड एट अमृतसर एंड इमीडिएटली गॉट इन टच विद द लोडर फॉर्मेशन देयर 15 इनफेंट्री डिवीजन ऑल्दो द स्टाफ ऑफ दिस डिवीजन हैड सम सॉर्ट्स ऑफ वेग इनफॉर्मेशन ऑफ आवर इनपेंडिंग अराइवल एट अमृतसर। ये 1 जून में आता मेरा उत्थे आ चुकी है, फौज आ चुकी है, तो उन्हें जिहड़ा ग्रनेडियर नाल रेजिमेंट नाल राबता करना शुरू करता। मतलब पंजाब सरकार दे फौज मंगवाउण तो पहले ही जिहड़ी फौज पंजाब च पहुँच चुकी है, ये फॉरमैलिटी की गई, लैटर लिखवा गया। इस बुक दे विच बड़ी थाई लिखते मिस्टर बराड़ बड़ी थाई लिखता कि मैं इन्नी तरीक नूं हरिमंदर साहब दे अंदर जिहड़ा जाके वेख के आया। ये अपने जबानी लिखता, अपने कलमी लिखता, ये भी लिखता भी अं फलाने फलाने गुर जिहड़े आ मोर्चे उन्हां दे विच अपनियां हविटजर जिहड़ियां गन्स लै आए हाँ छोटियां तोपां। ये 1 जून के करीब जां उदों पहलां दीआं गल्लां ने। फॉरमैलिटी करदे 2 जून नूं भी अं जिहड़ा वा कल नूं जदों, बट उस वेले तो एक ना इस तरह का माहौल सिरज दिता गया कि जिहड़े फॉरनर जिहड़ी फॉरन कंट्रीज़ ने वो भी इहदी पिठ ते आण के खलो गए, भावें इंग्लैंड या फ्रांस या दूसरे ने, वो इहदी पिठ ते आण के खलो गए इंदिरा गांधी दे। वो तमाशा वेख्या उन्होंने, तो इस औरत ने जिहड़ा इंटरनेशनल लॉ वा प्रिजनर्स ऑफ वार ने उन्हां वास्ते ट्रीटीज़ होईयां ने 1971 दे विच, वो सारियां नूं ख़त्म करके 1648 तो चल रहा। हालांकि तुसीं ये वेखो कि भाई कन्हैया जी आनंदपुर साहब जिहड़ी आ वो जंगां शुरू हो गई ने 1699 दे विच अमृत संचार तो बाद, थोड़ी देर बाद ही जिहड़ा वा मेरा ख्याल 1704 च जिहड़ा ये शुरू हो गई जी। 1704 दे विच जदों ये जंगां चल रही ने तो भाई कन्हैया जी दुश्मन नूं भी उस निगाह नाल वेख रहे, तो सिंघां नूं भी उस निगाह नाल वेख रहे ने। रैड क्रॉस ते हुण आण के आ रही है ना जी। पर इहदे विच जिहड़ा ना जी मैं तुहानूं आ जंगी कैदियां दे अधिकार पंजाबी च, क्योंकि मैं इहनूं पंजाबी च कढवाया, इहदे विच आ बड़ियां साफ चीज़ां ने। लड़ाई पुराने जमाने लड़ाई दे अंत विच हारन वाले पक्ष के दुश्मन जिन्हां नूं कैदियां लिया जांदा हमेशा कतल करदा जां गुलाम बनाया जांदा सी। हालांकि 1648 मॉडर्न टाइम दे चीज़ां बदल गईयां। ये तो बाद 1949 दे जनेवा सम्मेलन, 1977 दे आ गए जी प्रोटोकॉल आ गए जंग दे कैदी की उन्हां वास्ते ढुकवां भोजन मुहैया करवाया जाना चाहिए। फिर जी कोई जख्मी हो जाता बड़िया ने जिहड़ियां इन्हां दे उल्ट जांदियां ने, पर जंग दे मुद्दे जख्मी हो गया तो उन्हूं जिहड़ी रैड क्रॉस राही मदद दित्ती जानी चाहिए है, वो जिहड़ी आ उन्हूं हुण अगे आ गया जी। जे प्रिजनर ऑफ वार फड़े जाण ते रैड क्रॉस की अंतरराष्ट्रीय कमेटी नूं सूचित करन दी इजाजत दित्ती जानी चाहीदी है, परिवार नूं अपनी स्थिति बारे सूचित करन दी इजाजत दित्ती जानी चाहीदी है। असीं फड़े गए जेलां च चले गए, किसी परिवार नूं पता नहीं भी साडा मार दिता हैगा नहीं हैगा। ये 84 की गल नहीं, बाहर तक भी हुण वी जिहड़ा ना पिछे तुसीं मिस्टर अपना विरकिया डी जी पी रहा पंजाब दा सुनिया ही होना भी साडे कोल अज भी जिहड़ा 700 के किन्ने बंदे जिहड़े अहीं अपने कोल रखे बंदे जे लंबे समय लई बंदी बनाए आ ते उहनां दे परिवारां नूं इहनां विच्चों किसी भी मैं गल कर रहा भारत सरकार जिहड़ा वायोलेशन ब्लू स्टार च जिहड़ी आ उह किवें कीती, हुण किहड़े किहड़े बंदे नूं कैदी मन्निया जांदा, इह हैगा इंटरनेशनल जदों देश दुश्मन दूसरे देश नाल दुश्मनी नाल लड़ाई लड़दा सरकार ने इस कानून नूं ते इन्हां ने ते नहीं कीता, उन्हों बिल्कुल नहीं कीता, उन्हां आ नहीं कीता हिंदुस्तान दे विच लड़ाई, मतलब कि इन्हां ने साडे ते हमला कीता, सानू फड़ लिया, साडे सिंघ शहीद हो गए, उन्हां दे बच्चे बीबियां बिरध जिहड़े शहीद कर दिते, किसे दा शरीर नहीं दिता जी, किसे दे परिवार नूं अनफॉर्म नहीं कीता। ते की होना चाहिए जी, खुलेआम हथियार चुकने चाहिए आ, इत्थे ते खुलेआम हथियारां वाली भी गल कोई नहीं आउंदी जी। जिहड़ी गल आउंदी आ भई वह जिहड़े आ एक कमांड दे विच लड़दे होने चाहिए आ, जिन्हां नूं प्रिजनर्स ऑफ वार किया जाऊ, इत्थे किहदे नाल लड़ाई लड़ रहे हैं,
ਇਹਦੇ ਨਾਂ ਬਗਾਨਾ ਮੁਲਕ ਹੀ ਤੇ ਨਾ ਬਗਾਨੀ। ਜਿਹੜੀ ਗੱਲ ਤੁਸੀਂ ਕਰਦੇ ਹੋ ਕਿ ਸਾਨੂੰ ਪਰਿਵਾਰਾਂ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਸੀ, ਪਰਿਵਾਰਾਂ ਨੂੰ ਸੂਚਿਤ ਨਹੀਂ ਕੀਤਾ ਜਾਂਦਾ ਸੀਗਾ, ਇਹ ਗੱਲ ਵੱਡੇ ਪੱਧਰ ਦੇ ਉੱਤੇ ਸਾਹਮਣੇ ਆਈ ਹੈ। ਜਸਵੰਤ ਸਿੰਘ ਖਾਲੜਾ ਉਹਨਾਂ ਨੇ ਇਹ ਵੀ ਗੱਲ ਸਾਹਮਣੇ ਲਿਆਂਦੀ ਸੀ ਕਿ ਜਿਹੜੇ ਸਰੀਰ ਨੇ, ਜਿਹੜੀਆਂ ਲਾਸ਼ਾਂ ਨੇ ਜਿਨ੍ਹਾਂ ਨੂੰ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ 25,000 ਦੇ ਕਰੀਬ, ਸਿਰਫ 3 ਸੀਵਿਆਂ ਦੇ ਵਿੱਚੋਂ 3 ਸ਼ਮਸ਼ਾਨ ਘਾਟਾਂ ਦੇ ਵਿੱਚੋਂ ਲਿਸਟ ਆਈ ਸੀ, ਉਹ ਵੀ ਸਾਡੇ ਸਾਹਮਣੇ ਹੈ। ਪਰ ਇਲਾਜ ਦੇ ਪੱਧਰ ਦੇ ਉੱਤੇ ਜਾਂ ਖਾਣ ਪੀਣ ਦੇ ਪੱਧਰ ਦੇ ਉੱਤੇ ਜਿਹੜੀ ਹੈ ਤੁਸੀਂ ਗੱਲ ਕਰਦੇ ਹੋ, ਉਹ ਕਿਵੇਂ ਨਹੀਂ ਪੂਰੀ ਕੀਤੀ ਗਈ? ਵੇਖੋ ਜੀ, ਸਾਨੂੰ ਬੇਹੱਦ ਜ਼ਿਆਦਾ ਇੰਟਰੋਗੇਟ ਕੀਤਾ ਗਿਆ। ਮੈਂ ਆਪਣੀ ਗੱਲ ਦੱਸਦਾ, ਬਾਕੀ ਤਾਂ ਹੋ ਸਕਦਾ ਮੇਰੇ ਨਾਲ ਕੋਈ ਵੱਧ ਹੋਇਆ ਹੋਵੇ, ਕੋਈ ਘੱਟ ਹੋਇਆ ਹੋਵੇ। 7 ਦਿਨ ਆਰਮੀ ਨੇ ਮੈਨੂੰ ਆਰਮੀ ਕੈਂਪ 'ਚ ਇੰਟਰੋਗੇਟ ਕੀਤਾ, 2 ਦਿਨ ਇੱਥੇ ਆਣ ਕੇ CBI, IB, RAW, ਮਿਲਟਰੀ ਪੁਲਿਸ, ਆਰਮੀ ਇੰਟੈਲੀਜੈਂਸ, ਪੰਜਾਬ ਪੁਲਿਸ, CID ਪੰਜਾਬ, ਇਹ 7 ਏਜੰਸੀਆਂ ਨੇ ਇੰਟੈਰੋਗੇਟ ਕੀਤਾ 2 ਦਿਨ ਇੱਥੇ। ਅਤੇ ਇਹਨਾਂ ਦੋਵਾਂ ਦਿਨਾਂ 'ਚ ਉਹਨਾਂ ਚਿੱਥ ਦਿੱਤਾ, ਪਹਿਲੇ 7 ਦਿਨ ਤਾਂ ਅਲੱਗ ਰਿਹਾ ਜੀ। ਉਹ ਤੋਂ ਬਾਅਦਾਂ ਮੈਨੂੰ ਇੱਕ ਛੋਟੇ ਜਿਹੇ ਸੈੱਲ ਦੇ ਵਿੱਚ ਕਨਫਾਈਨ ਕਰ ਦਿੱਤਾ, ਜਿਹਦੇ ਨਾਲ ਮੇਰੀ ਮੂਵਮੈਂਟ ਕੋਈ ਨਹੀਂ, ਮੇਰੇ ਸਰੀਰ ਦੇ ਮਸਲ ਜਿਹੜੇ ਆ ਉਹ ਟੀਅਰ ਹੋਏ ਸੀ, ਉਹ ਉੱਥੇ ਮੁੜ ਕੇ ਸਟਿਪ ਹੋ ਗਏ, ਮੈਂ ਅੱਜ ਤੱਕ ਚੰਗੀ ਤਰ੍ਹਾਂ ਤੁਰ ਨਹੀਂ ਸਕਿਆ। ਇਹ ਜਿਹੜਾ ਨਾ ਕੋਈ ਇਲਾਜ ਕਰਾਉਣ ਦੀ ਬਜਾਏ, ਇਹ ਸਿਰਫ ਆ ਜਿਹੜੇ ਬਾਅਦ ਵਾਲਾ ਸਮਾਂ ਹੈ ਉਹਦੇ ਵਿੱਚ ਇਹ ਵੇਖਦੇ ਸੀ, ਇਹ ਡਾਕਟਰਾਂ ਨੂੰ ਨਹੀਂ ਨਾ ਪਤਾ ਮਨੁੱਖੀ ਅੰਗਾਂ ਦਾ, ਜਿੰਨਾ ਇਹਨਾਂ ਨੂੰ ਪਤਾ ਸੀ ਇੰਟਰੋਗੇਟਰਸ ਨੂੰ ਵੀ ਕਿਹੜੇ ਅੰਗ ਤੋਂ ਕਿਤਰਾਂ ਕਿੰਨੇ ਚਿਰ 'ਚ ਬੰਦਾ ਮਰਦਾ। ਇਹ ਗੱਲ ਲੰਬੀ ਹੋ ਗਈ, ਮੈਂ ਸਿਰਫ ਇੰਨੀ ਗੱਲ ਕਰਨਾ ਵੀ ਜਦੋਂ ਇਹ ਬਲੂ ਸਟਾਰ ਹੋਇਆ ਉਸ ਵੇਲੇ ਮੇਰੇ ਤੋਂ ਪਹਿਲਾਂ ਜਿਹੜੇ 6 ਜੂਨ ਨੂੰ ਗ੍ਰਿਫਤਾਰ ਹੋ ਕੇ ਚਲੇ ਗਏ, ਮੈਨੂੰ 21 ਜਾਂ 22 ਨੂੰ ਗ੍ਰਿਫਤਾਰ ਕੀਤਾ, ਜਦੋਂ ਜੇਲ੍ਹ 'ਚ ਲਿਆਂਦਾ ਅਤੇ ਉਸ ਵੇਲੇ ਜਿਹੜੀਆਂ ਰੋਟੀਆਂ ਦੇ ਰਹੇ ਸੀ ਉਹਨਾਂ ਦੇ ਵਿੱਚ ਇੱਕ ਇੱਕ ਰੋਟੀ ਦੇ ਵਿੱਚ ਲੂੜੀਆਂ ਆਟੇ ਨੂੰ ਪੈ ਜਾਂਦੀਆਂ ਗਰਮੀ 'ਚ, ਅਤੇ ਉਹ ਆਟਾ ਜਿਹੜਾ ਉਹ ਬਿਨਾਂ ਛਾਣੇ ਤੋਂ ਉਹ ਜਿਹੜਾ ਉਸ ਆਟੇ ਦੇ ਫੁਲਕੇ ਜਿਹੜੇ ਦਿੱਤੇ ਜਾਂਦੇ ਗਲੇ ਮਿੱਥ ਕੇ, ਗਲੇ ਟਿੰਡੇ ਜਿਹੜੇ ਆਮ ਤੌਰ 'ਤੇ ਜ਼ਿਮੀਂਦਾਰ ਜਦੋਂ ਟਿੰਡੇ ਪੱਕ ਜਾਂਦੇ ਅਤੇ ਸੁੱਟ ਦਿੰਦੇ ਟੋਇਆਂ 'ਚ, ਉਹ ਟਿੰਡੇ ਜਿਹੜੇ ਆ ਉਹ ਉਹਨਾਂ ਦੇ ਛਿਲਕੇ ਹਾਰਡ ਹੋ ਜਾਂਦੇ ਆ, ਉਹ ਉਹਨਾਂ ਦੀ ਸਬਜ਼ੀ ਜਾਂ ਜਿਹੜਾ ਝੰਜਣ ਆਪਾਂ ਪੈਲੀਆਂ 'ਚ ਬੀਜਦੇ ਹਾਂ ਨਾ ਹਰੀ ਖਾਦ ਵਾਸਤੇ, ਇਹਦੀ ਦਲੀ ਦਾਲ ਜਿਹੜੀ ਉਹਦੇ ਵਿੱਚ ਸਿਰਫ ਉਹ ਪਾਣੀ ਪੀ ਸਕਦੇ ਹਾਂ, ਲੂਣ ਵਾਲਾ ਪਾਣੀ, ਨਾ ਉਹ ਸਬਜ਼ੀ ਖਾਣ ਵਾਲੀ ਹੁੰਦੀ ਨਾ ਉਹ ਦਾਲ ਹੀ ਖਾਣ ਵਾਲੀ ਹੁੰਦੀ, ਸਿਰਫ ਕੋਈ ਥਾਲੀ ਦੇ ਵਿੱਚੋਂ ਉਹ ਪੀ ਲੈਣਾ। ਬਾਕੀ ਰੋਟੀਆਂ ਤਾਂ ਮੈਂ ਤੁਹਾਨੂੰ ਦੱਸਤੀਆਂ ਜਿਸ ਤਰ੍ਹਾਂ ਇਹਨਾਂ ਦਿੱਤੀਆਂ ਸਨ, ਇਹ ਬੇਹੱਦ ਘਟੀਆ ਕਿਸਮ ਦਾ ਜਿਹੜਾ ਸੀਗਾ। ਬਾਕੀ ਫੌਜ ਨੂੰ ਕੀ ਦਿੱਤਾ ਉਹਨਾਂ ਨੇ, ਸਾਡੇ ਨਾਲ ਕੀ ਟ੍ਰੀਟਮੈਂਟ ਕੀਤਾ, ਆ ਮਾਰਕ ਟੱਲੀ ਦੀ, ਸਤੀਸ਼ ਜੈਕਬ ਦੀ ਆ ਬੁੱਕ, ਸ਼੍ਰੀਮਤੀ ਗਾਂਧੀ ਦੀ ਅੰਤਲੀ ਲੜਾਈ, ਇਹ ਜਿਹੜਾ ਉਹ ਬੰਦਾ ਜਿਹਨੇ ਇਹਦੀ ਉਦੋਂ ਵੀ ਕਵਰੇਜ ਕੀਤੀ ਆ ਜਦੋਂ ਇੰਦਰਾ ਗਾਂਧੀ ਨੂੰ ਗੋਲੀਆਂ ਵੱਜੀਆਂ, ਉਦੋਂ ਵੀ ਇਸ ਬੰਦੇ ਨੇ ਜਿਹੜਾ ਸਭ ਤੋਂ ਪਹਿਲੀ ਮੇਰਾ ਖਿਆਲ ਖਬਰ ਸ਼ਾਇਦ ਇਹਨੇ ਹੀ ਦਿੱਤੀ BBC ਨੂੰ। ਇਹਦੀ ਬੁੱਕ ਦੇ ਵਿੱਚ ਇਹ ਲਿਖਦਾ, ਇਹਦੇ ਵਿੱਚ ਇਹ ਪੇਜ ਨੰਬਰ 181 'ਤੇ ਲਿਖਦਾ, ਪੰਜਾਬੀ ਐਡੀਸ਼ਨ 'ਚ, ਵੀ ਉਸ ਵੇਲੇ ਫੌਜ ਨੂੰ ਅਲੋਰਮੈਂਟ ਕੀ ਦਿੱਤੀ, ਫੌਜ ਨੂੰ ਇੱਥੇ ਹਮਲਾ ਕਰਨ ਵਾਸਤੇ ਉਹਨਾਂ ਨੂੰ ਆਪਣੀ ਸੋਚ ਸਮਝ ਤੋਂ ਜਿਹੜਾ ਉਹ ਨਸ਼ੇ ਦੇ ਵਿੱਚ ਗਲਤਾਨ ਕਰਨ ਵਾਸਤੇ ਕੀ ਅਲੋਰਮੈਂਟ ਦਿੱਤੀ ਗਈ, ਇਹ ਮੈਂ ਹਾਈਲਾਈਟ ਕੀਤੀ ਆ। ਬਾਕੀ ਸਾਰਾ ਕੁਝ ਅੰਜਾ ਪੰਜਾਬ ਸਰਕਾਰ ਦੇ ਕਰ ਅਤੇ ਆਬਕਾਰੀ ਵਿਭਾਗ ਨੇ ਇੱਕ ਨੋਟੀਫਿਕੇਸ਼ਨ ਰਾਹੀਂ 7 ਲੱਖ ਰੰਮ ਦੀਆਂ ਬੋਤਲਾਂ, 30,000 ਵਿਸਕੀ ਦੇ ਅਧੀਏ, 60,000 ਬ੍ਰਾਂਡੀ ਦੇ ਅਧੀਏ ਅਤੇ 1,60,000 ਬੀਅਰ ਦੀਆਂ ਆਬਕਾਰੀ ਕਰ ਮੁਕਤ ਬੋਤਲਾਂ ਦਾ ਪ੍ਰਬੰਧ ਕੀਤਾ ਸੀ। ਸਰਕਾਰੀ ਨੋਟੀਫਿਕੇਸ਼ਨ ਵਿੱਚ ਇਹ ਸਾਫ਼ ਕਿਹਾ ਗਿਆ ਕਿ ਇਹ ਸ਼ਰਾਬ ਆਪਰੇਸ਼ਨ ਬਲੂ ਸਟਾਰ ਲਈ ਤੈਨਾਤ ਸੁਰੱਖਿਆ ਸੈਨਾਵਾਂ ਦੇ ਅਮਲੇ ਦੀ ਵਰਤੋਂ ਵਾਸਤੇ ਹੈ। ਇਹ ਜਿਹੜਾ ਇਹ ਹੁਣ ਇਹਦੀ ਬੁੱਕ ਦੇ ਵਿੱਚ, ਬੜੀਆਂ ਹੋਰ ਕਿਤਾਬਾਂ ਦੇ ਵਿੱਚ ਵੀ ਆ, ਪਰ ਇਹਦੀ ਬੁੱਕ ਦੇ ਵਿੱਚ ਇੱਕ ਗੱਲ ਹੋਰ ਵੀ ਆ, ਜਿੱਥੇ ਇਹ ਖਾੜਕੂਆਂ ਦੇ ਸੰਤਾਂ ਦੇ ਨਾਲ ਦੇ ਸਾਥੀਆਂ ਸਿੰਘਾਂ ਦੇ ਸ਼ਹੀਦਾਂ ਦੇ ਜਿਹੜਾ ਜਜ਼ਬੇ ਦੀ ਗੱਲ ਕਰਦਾ, ਕਹਿੰਦਾ ਇਹ ਵੀ ਸਮਝਣ ਯੋਗ ਹੈ ਕਿ ਫੌਜ ਨੇ ਆਤੰਕਵਾਦੀਆਂ ਦੀ ਸਿਖਲਾਈ ਦਾ ਘੱਟ ਅੰਦਾਜ਼ਾ ਲਾਇਆ। ਉਹ ਨੌਜਵਾਨ ਜਿਹੜੇ ਪਿੰਡਰਾਂ ਵਾਲੇ ਨੂੰ ਉਸ ਸਮੇਂ ਘੇਰੀ ਰੱਖਦੇ ਸਨ ਜਦੋਂ ਉਹ ਆਪਣੀ ਸਵੇਰ ਦੀ ਸੰਗਤ ਲਗਾਉਂਦਾ ਸੀ, ਬਹੁਤੇ ਪ੍ਰਭਾਵਸ਼ਾਲੀ ਨਹੀਂ ਸਨ, ਉਹ ਇੱਧਰ ਉੱਧਰ ਫਿਰਦੇ ਰਹਿੰਦੇ ਸਨ, ਪਰ ਜਰਨੈਲਾਂ ਨੂੰ ਉਸਦਾ ਘੱਟ ਕਰਿਆ ਅੰਦਾਜ਼ਾ ਨਹੀਂ ਸੀ ਲਾਉਣਾ ਚਾਹੀਦਾ, ਜਿਸ ਨਾਲ ਸੁਰੱਖਿਆ ਦੀ ਵਿਉਂਤਬੰਦੀ ਕੀਤੀ ਗਈ ਸੀ, ਪਰੰਤੂ ਉਹਨਾਂ ਕੀਤਾ ਇਹ ਹੀ। ਉਹ ਕੁਝ ਸਮੇਂ ਤੋਂ ਜਾਣਦੇ ਸਨ ਕਿ ਮੇਜਰ ਜਨਰਲ ਸ਼ਾਹਬਾਗ ਸਿੰਘ
ਸ਼ਾਹ ਬੇਗ ਸਿੰਘ ਹਰਿਮੰਦਰ ਸਾਹਿਬ ਦੀ ਕਿਲੇਬੰਦੀ ਕਰ ਰਿਹਾ ਹੈ। ਉਹ ਜਾਣਦੇ ਸਨ ਕਿ ਉਹ ਇੱਕ ਸ਼ਾਨਦਾਰ ਫੌਜੀ ਹੈ, ਫਿਰ ਵੀ ਉਹ ਉਸ ਦੀ ਲਾਈ ਕੜਿੱਕੀ ਵਿੱਚ ਫਸ ਗਏ। ਇਹ ਕਿਹਦੇ 'ਤੇ ਕਰਦਾ? ਇਹ ਜਨਰਲ ਬਰਾੜ ਦੇ ਹਵਾਲੇ ਨਾਲ ਇਹ ਗੱਲ ਕਰਦਾ। ਅੱਗੇ ਕਹਿੰਦਾ ਜਿਨ੍ਹਾਂ ਅਫਸਰਾਂ ਨਾਲ ਸਤੀਸ਼ ਜੈਕਬ ਨੇ ਗੱਲ ਕੀਤੀ ਉਹ ਸਭ ਤੋਂ ਜ਼ਿਆਦਾ ਹੈਰਾਨ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਅਨਾਈਆਂ ਦੇ ਹੌਸਲੇ ਅਤੇ ਵਚਨਬੱਧਤਾ ਤੋਂ ਹੋਏ। ਇੱਕ ਅਫਸਰ ਨੇ ਕਿਹਾ ਭਾਈ ਉਹਨਾਂ ਕਿਆ ਜ਼ੋਰਦਾਰ ਮੁਕਾਬਲਾ ਕੀਤਾ, ਜੇ ਮੇਰੇ ਕੋਲ ਅਜਿਹੀਆਂ 3 ਡਿਵੀਜ਼ਨਾਂ ਹੋਣ ਤਾਂ ਮੈਂ ਕਿਸੇ ਵੀ ਦਿਨ ਜਿਹਾ ਦੇ ਛੱਕੇ ਛਿੜਾ ਦੇਵਾਂ। ਮੈਂ ਤਾਂ ਨਹੀਂ ਜ਼ਿਆਦਾ ਡਿਟੇਲ ਜਾਣ ਡਿਆ, ਬਰਾੜ ਦੀ ਆਪਣੀ ਬੁੱਕ 'ਚ ਹੈ ਭਈ ਚੀਨ ਸਮੇਤ ਕਿਤੇ ਵੀ ਜਿਹੜਾ ਜਾ ਕੇ ਉਹ ਇਹਦੇ ਜਿੱਤ ਸਕਦੇ ਹਾਂ। ਇਹ ਜਿਹੜੀਆਂ ਇਹ ਡਾਕੂਮੈਂਟਰੀ ਐਵੀਡੈਂਸਿਸ ਨੇ, ਇਹਨੂੰ ਅੱਜ ਤੱਕ ਸਰਕਾਰੀ ਪੱਧਰ 'ਤੇ ਕਿਸੇ ਨੇ ਇਹਨੂੰ ਕੰਟਰਾਡਿਕਟ ਨਹੀਂ ਕੀਤਾ, ਇਸ ਬੁੱਕ ਨੂੰ ਕਿਸੇ ਨੇ ਕੰਟਰਾਡਿਕਟ ਨਹੀਂ ਕੀਤਾ। ਇਹ ਵੈਸੇ ਹੀ ਆਪਣੇ ਲੀਗਲ ਡਾਕੂਮੈਂਟਸ ਨੇ। ਤੁਹਾਡੀਆਂ ਇਹਨਾਂ ਦੋ ਗੱਲਾਂ ਤੋਂ ਇੱਕ ਬਹੁਤ ਗੱਲ ਜਿਹੜੀ ਪਤਾ ਚੱਲਦੀ ਹੈ ਬਰੀਕੀ ਦੇ ਵਿੱਚ ਕਿ ਜਿੰਨੀ ਤੁਸੀਂ ਗਿਣਤੀ ਦੀ ਜ਼ਿਕਰ ਕਰਦੇ ਹੋ ਵੀ ਇੰਨੇ ਰੰਮ ਦੀਆਂ ਬੋਤਲਾਂ, ਇੰਨੇ ਲੱਖ ਅਤੇ ਹੋਰ ਅਧੀਆ ਦੀਆਂ ਬੋਤਲਾਂ, ਉਸ ਤੋਂ ਇੱਕ ਤਾਂ ਕਿਰਦਾਰ ਪਤਾ ਚੱਲਦਾ ਹੈਗਾ ਵੀ ਉਹਨਾਂ ਨੂੰ ਕੀ ਪ੍ਰੋਵਾਈਡ ਕੀਤਾ ਜਾ ਰਿਹਾ ਕਿ ਉਹ ਲੜ ਲੈਣ, ਇੱਕ ਧਾਰਮਿਕ ਸਥਾਨ ਦੇ ਉੱਤੇ ਹਮਲਾ ਕਰ ਲੈਣ, ਇੱਕ ਉੱਥੋਂ ਇਹ ਵੀ ਅੰਦਾਜ਼ਾ ਲੱਗ ਰਿਹਾ ਕਿ ਉਹਨਾਂ ਦੀ ਗਿਣਤੀ ਕਿੰਨੀ ਜ਼ਿਆਦਾ ਹੈ, ਗਿਣਤੀ ਕਿੰਨੀ ਜ਼ਿਆਦਾ। ਸਿੱਖਾਂ ਨੇ ਜਦੋਂ ਵੀ ਜਿਹੜਾ ਨਾ ਜੀ, ਕਿਉਂਕਿ ਇਹਨਾਂ ਦਾ ਜਨਮ ਖੰਡੇ ਦੀ ਧਾਰ 'ਚੋਂ ਹੈ ਅਤੇ ਜਦੋਂ ਵੀ ਕੋਈ ਵੀ ਜੰਗ ਲੜੀ ਆ ਸਿਧਾਂਤਾਂ 'ਤੇ ਰਹਿ ਕੇ ਲੜੀ ਹੈ, ਬੇਅਸੂਲੇ ਨਹੀਂ ਹੋਏ, ਉਸੇ ਕਰਕੇ ਦੁਸ਼ਮਣ ਵੀ ਇਹਨਾਂ ਦੀ ਤਾਰੀਫ ਕਰਦਾ। ਪਰ ਜਦੋਂ ਜੰਗ ਦੇ ਮੈਦਾਨ 'ਚ ਹੁੰਦੇ ਆ ਨਾ, ਫਿਰ ਜਦੋਂ ਜੈਕਾਰਾ ਛੱਡਦੇ ਆ ਨਾ, ਜੈਕਾਰਾ ਹੈਗਾ ਸਤਿ ਸ਼੍ਰੀ ਅਕਾਲ ਅਕਾਲ ਪੁਰਖ ਸਾਹਿਬ ਦੀ ਜਿਹੜੀ ਆ ਉਹ ਉਪਮਾ ਦਾ ਹੀ ਬਖਸ਼ਿਸ਼ ਹੈ। ਪਰ ਜਦੋਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ, ਤਾਂ ਫਿਰ ਦੁਸ਼ਮਣ ਦੇ ਦਿਲ ਦੇ ਵਿੱਚ ਭੈ ਪੈਦਾ ਹੁੰਦਾ। ਇਹ ਵਾਰ ਕਰਾਈ ਹੈ ਸਿੱਖਾਂ ਦਾ, ਪਰ ਇਹ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਹਮੇਸ਼ਾ ਅਕਾਲ ਪੁਰਖ ਦੀ ਜਿਹੜੀ ਆ ਉਹ ਆਰਾਧਨਾ ਕਰਦਿਆਂ ਉਹ ਜੈਕਾਰਾ ਛੱਡਦੇ ਨੇ। ਆਹ ਜਿਹੜਾ ਇਹ ਡਾਕੂਮੈਂਟ ਸਾਡੇ ਕੋਲ ਕਿਤੇ ਨਹੀਂ ਆਇਆ, ਇਹ ਡਾਕੂਮੈਂਟ ਗਵਰਨਮੈਂਟ ਨੇ ਜਿਹੜਾ ਉਹ ਪ੍ਰੋਵਾਈਡ ਕੀਤਾ ਸੀ ਕਿ ਅਸੀਂ ਜਿਹੜਾ ਜੀ ਅਸੀਂ ਤਾਂ ਪੰਜਾਬ ਸਰਕਾਰ ਨੇ ਜਿਹੜਾ ਵਾ ਉਹ ਸੱਦਿਆ ਫੌਜ ਨੂੰ। ਹੁਣ ਪੰਜਾਬ ਸਰਕਾਰ ਕਿਹਦੀ ਆ? ਉਸ ਵੇਲੇ ਕੋਈ ਡੈਮੋਕ੍ਰੇਟਿਕ ਸਰਕਾਰ ਨਹੀਂ ਹੈਗੀ, ਡੈਮੋਕ੍ਰੇਟਿਕ ਵੀ ਹੁੰਦੀ, ਅਸੈਂਬਲੀ ਵੀ ਹੁੰਦੀ, ਅਤੇ ਉਹ ਕਾਂਗਰਸ ਦੀ ਹੁੰਦੀ ਅਤੇ ਕਾਂਗਰਸ ਦਾ ਸੈਂਟਰ ਦੇ ਵਿੱਚ ਰਾਜ ਹੁੰਦਾ। ਉਸ ਵੇਲੇ ਕਾਂਗਰਸ ਦਾ ਹੀ ਇੱਥੇ ਲਾਇਆ ਰਾਜਪਾਲ ਹੀ, ਇਸ ਕਰਕੇ ਜਿਹੜੀਆਂ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ ਨਾ, ਉਹਨਾਂ ਦਾ ਇਹ ਜਵਾਬ ਆ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ, ਇੰਦਰਾ ਗਾਂਧੀ ਨੇ ਇੱਕ ਕੈਲਕੂਲੇਟਡ ਤਰੀਕੇ ਨਾਲ, ਇੱਕ ਪ੍ਰੀ ਪਲੈਨਡ ਤਰੀਕੇ ਨਾਲ ਜਿਹੜਾ ਹਰਿਮੰਦਰ ਸਾਹਿਬ 'ਤੇ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਸਤੇ ਵੁੱਡਰੋਜ਼ ਆਪਰੇਸ਼ਨ ਕਰਨਾ ਪਿੰਡਾਂ ਦੇ ਵਿੱਚ ਖਤਮ ਕਰਨ ਵਾਸਤੇ ਨੌਜਵਾਨੀ ਨੂੰ, ਅਤੇ ਹਰਿਮੰਦਰ ਸਾਹਿਬ ਜਿਹੜਾ ਇਹ ਸਾਨੂੰ ਜਿਹੜਾ ਸਾਨੂੰ ਲੀਡ ਕਰ ਰਹੇ ਸੀ, ਜਿਹੜੇ ਸਾਡੇ ਆਗੂ, ਜਿਹੜੇ ਰਹਿਬਰ ਰਹਿਨਮਾ ਸੀ, ਜਿਹੜੇ ਉਸ ਵੇਲੇ ਸਾਡੇ ਰੋਲ ਆਫ ਸੁਸਾਇਟੀ ਸੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਾਂ ਪੋਲੀਟੀਕਲ ਲੀਡਰਸ਼ਿਪ ਸੀ, ਉਸ ਲੀਡਰਸ਼ਿਪ ਤੋਂ ਲੀਡਰ ਵਿਹੂਣਾ ਕਰਕੇ ਸਿੱਖ ਕੌਮ ਨੂੰ ਦਰੜ ਕੇ ਜਿਹੜਾ ਸੀ ਉਹਨਾਂ ਨੇ ਇੱਕ ਪਲੈਨਿੰਗ ਬਣਾਈ ਸੀ, ਜਿਹੜੀ ਜਿਹਦੇ 'ਚ ਉਹ ਕੁਝ ਹੱਦ ਤੱਕ ਸਫਲ ਵੀ, ਕਿਉਂਕਿ ਪੋਲਰਾਈਜੇਸ਼ਨ ਕਰ ਗਈ ਉਸ ਵੇਲੇ ਹਿੰਦੁਸਤਾਨ ਦੇ, ਬੇਸ਼ੱਕ ਉਹ ਮਾਰੀ ਗਈ, ਪਰ ਇੱਕ ਇਹ ਵੀ ਵੇਖਣ ਵਾਲੀ ਗੱਲ ਹੈ ਵੀ ਕਿੰਨਾ ਨਫ਼ਰਤ ਫੈਲਾ ਦਿੱਤੀ ਗਈ ਸਿੱਖਾਂ ਦੇ ਸੰਬੰਧ ਦੇ ਵਿੱਚ ਵੀ ਹਿੰਦੁਸਤਾਨ ਦੇ ਲੋਕਾਂ ਨੇ ਉਹਨੂੰ ਉਹਦੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ। ਹਾਲਾਂਕਿ ਹਿੰਦੁਸਤਾਨ ਦਾ ਇਤਿਹਾਸ ਬੜੀ ਕਿਸਮ ਦਾ ਰਿਹਾ ਹੋਊਗਾ, ਵੱਖ ਵੱਖ ਸੂਬਿਆਂ ਦਾ ਇਤਿਹਾਸ ਜਿਹੜਾ ਉਹ ਵੱਖੀ ਬੜੀ ਕਿਸਮ ਦਾ ਰਿਹਾ ਹੋਊਗਾ, ਪਰ ਸਿੱਖ ਰਿਆਸਤਾਂ ਦੇ ਸਮੇਂ, ਖਾਲਸਾ ਰਾਜ ਦੇ ਸਮੇਂ, ਜਾਂ ਪੰਜਾਬ ਦੇ ਵਿੱਚ ਹੁਣ ਵੀ ਕਦੀ ਕੋਈ ਫਿਰਕੂ ਦੰਗੇ ਨਹੀਂ ਹੋਏ। ਖਾਲਸਾ ਰਾਜ ਦੇ ਤੁਸੀਂ ਅੱਜ ਆ ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਨਾਲੋਂ ਘੱਟ ਹੀ ਖਾਲਸਾ ਰਾਜ, ਉਹਦੇ 'ਚ ਹਿੰਦੂ ਵਜ਼ੀਰ ਵੀ ਸਨ, ਉਹਦੇ 'ਚ ਦੀਵਾਨ ਮੋਹਕਮ ਚਾਂਦੂਣੀ ਜਿਹੜੇ ਆ ਤੋਸ਼ੇਖਾਨੇ ਦੇ ਇੰਚਾਰਜ, ਉਹ ਮਹਿਮਾਂ ਦੇ ਇੰਚਾਰਜ, ਉਹਦੇ 'ਚ ਫਕੀਰ ਅਜੀਜ਼ੂਦੀਨ ਉਹਨਾਂ ਦੇ ਭਾਈ ਸਾਹਿਬ ਜਿਹੜੇ ਉਹ ਵਜ਼ੀਰੇ ਖਾਰਜਾ, ਵਜ਼ੀਰੇ ਆਪਣਾ ਬੈਰੂਨੀ, ਉਹ ਸਾਰੇ ਰਹੇ ਨੇ। ਉਹ ਜਿਹੜੇ ਆ ਉਹ ਚੀਜ਼ ਜਿਹੜੀ ਆ ਨਾ, ਇੱਕ ਪੋਲਰਾਈਜੇਸ਼ਨ ਕਰਨੀ, ਪੋਲੀਟੀਕਲ ਆਪਣਾ ਸੋਰੀ ਪੋਲੀਟੀਕਲ ਨਿਸ਼ਾਨੇ ਨੂੰ ਰੱਖ ਕੇ ਮਾਇੰਡ ਪਲਿਊਟ ਕਰਨਾ, ਉਹ ਜਿਹੜਾ ਵਾ ਉਹ ਬਹੁਤ ਮਾੜੀ ਗੱਲ ਆ। ਪਰ ਸਿੱਖ ਉਹਦੇ ਤੋਂ ਬਾਅਦ ਵੀ ਉੱਭਰੇ ਨੇ, ਅੱਜ ਸੰਸਾਰ ਭਰ ਦੇ ਵਿੱਚ ਸਿੱਖਾਂ ਨੇ ਜਿੱਥੇ ਜਾ ਕੇ ਵਿਦੇਸ਼ਾਂ ਦੇ ਵਿੱਚ ਆਪਣਾ ਨਾਂ ਕਮਾਇਆ, ਉੱਥੇ ਨਾਲ ਦੀ ਨਾਲ ਸਿੱਖੀ ਦੇ ਸਿਧਾਂਤ ਨੂੰ, ਸਰਬੱਤ ਦੇ ਭਲੇ ਨੂੰ, ਲੰਗਰ ਦੇ ਪੰਗਤ ਦੇ ਸਿਧਾਂਤ ਨੂੰ ਜਿਹੜਾ ਉਹਨਾਂ ਨੇ ਉਜਾਗਰ ਕੀਤਾ, ਜਾਂ ਕਈ
ਪੋਸਟਾਂ ਪਾਸਟਾਂ ਪੈਂਦੀਆਂ ਜੀ, ਇਹ ਸਿੱਖ ਕੜਛੀ ਵਾਲੇ ਰਹਿ ਗਏ ਜੀ, ਬੁੱਤ ਕੜਛੀ ਦੇ ਲੱਗ ਗਏ ਜੀ। ਉਹ ਭਲਿਓ ਲੋਕੋ, ਦੇਗ ਅਤੇ ਤੇਗ ਦਾ ਸਿਧਾਂਤ ਆ। ਦੇਗ ਦਾ ਸਿਧਾਂਤ ਗੁਰੂ ਨਾਨਕ ਦੇਵ ਜੀ ਨੇ ਦਿੱਤਾ। ਤੇਗ ਤਾਂ ਹੀ ਚੱਲ ਸਕਦੀ ਜੇ ਦੇਗ ਚੱਲਦੀ ਰਹੇ ਤੇ, ਅਤੇ ਤੇਗ ਜਿਹੜੀ ਆ ਉਹ ਦੇਗ ਦੀ ਜਿਹੜੀ ਆ ਖੁਸ਼ਹਾਲੀ ਦੀ ਪ੍ਰਤੀਕ ਆ ਦੇਗ, ਅਤੇ ਤੇਗ ਜਿਹੜੀ ਆ ਖੁਸ਼ਹਾਲੀ ਤਾਂ ਰਹਿ ਸਕੂ ਜੇ ਕੋਈ ਉਸ ਚੀਜ਼ ਦੀ ਪਹਿਰੇਦਾਰੀ ਕਰਨ ਵਾਲੀ ਉਹ ਤੇਗ ਕਰਦੀ ਆ। ਅਤੇ ਇਹਨਾਂ ਦੋਵਾਂ ਚੀਜ਼ਾਂ ਦੇ ਅਲੰਬਰਦਾਰ ਸਿੱਖ ਸਿਧਾਂਤ ਆ। ਉਹਨੂੰ ਇਹ ਚੰਗਾ ਨਹੀਂ ਲੱਗਦਾ ਵੀ ਹਰਿਮੰਦਰ ਸਾਹਿਬ ਤੋਂ, ਕਿਉਂਕਿ ਇੱਥੋਂ ਹੀ ਜਿਹੜੀ ਆ ਆਵਾਜ਼ ਸਦਾ ਜਾਂਦੀ ਆ, ਉਹਨੂੰ ਇਹ ਚੰਗਾ ਨਹੀਂ ਲੱਗਦਾ ਵੀ ਹਰਿਮੰਦਰ ਸਾਹਿਬ ਤੋਂ ਇਹ ਜਿਹੜੀ ਆ ਇਹ ਦੋਵੇਂ ਸਿਧਾਂਤ ਜਿਹੜੇ ਆ ਉਹ ਚੱਲਦੇ ਰਹਿਣ। ਦੇਗ ਤੇਗ ਜਗਮੇ ਦੋਉ ਚੱਲੇ, ਰਾਖ ਆਪ ਮੋਹੇ ਔਰ ਨਦਲੇ। ਗੁਰੂ ਗੋਬਿੰਦ ਸਿੰਘ ਜੀ ਵੀ ਚੌਪਈ ਸਾਹਿਬ ਦੇ ਵਿੱਚ ਅਰਦਾਸ ਰੂਪੀ ਬੇਨਤੀ ਕਰਦੇ ਨੇ ਅਕਾਲ ਪੁਰਖ ਪਰਮੇਸ਼ਰ ਨੂੰ, ਅਤੇ ਇਹ ਜਿਹੜਾ ਵਾ ਇਹ ਸਿਧਾਂਤ ਇੱਥੋਂ ਜਿਹੜਾ ਉਹ ਪ੍ਰਗਟ ਹੁੰਦਾ। ਇਸ ਕਰਕੇ ਉਹਨੇ ਹਰਿਮੰਦਰ ਸਾਹਿਬ 'ਤੇ ਹਮਲਾ ਕੀਤਾ। ਆਹ ਕਾਰਨ ਸੀਗੇ ਜਿੱਥੇ ਉਹ ਸਿੱਖਾਂ ਨੂੰ ਰਾਜਨੀਤਿਕ ਤੌਰ 'ਤੇ ਦਬਾਉਣਾ ਚਾਹੁੰਦੀ ਸੀ, ਜਿੱਥੇ ਸਿੱਖਾਂ ਨੂੰ ਧਾਰਮਿਕ ਤੌਰ 'ਤੇ ਦਬਾਉਣਾ ਚਾਹੁੰਦੀ ਸੀ, ਉੱਥੇ ਸਿੱਖ ਕੌਮ ਨੂੰ ਮਲਗਾਮੇਟ ਕਰਨਾ ਚਾਹੁੰਦੀ ਸੀ। ਉਸ ਕਰਕੇ ਇਹ ਬਲੂ ਸਟਾਰ ਉਹਨੇ ਕੀਤਾ ਜੀ। ਹੁਣ ਤੱਕ ਦੀਆਂ ਜਿਹੜੀਆਂ ਕੜੀਆਂ ਨੇ 1984 ਦੇ ਹਮਲੇ ਦੇ ਸੰਬੰਧ ਦੇ ਵਿੱਚ ਕਈ ਤੁਸੀਂ ਦੇਖੀਆਂ ਹੋਣਗੀਆਂ ਜਾਂ ਕਈ ਸੁਣੀਆਂ ਹੋਣਗੀਆਂ ਇਤਿਹਾਸਿਕ ਤੌਰ ਦੇ ਉੱਤੇ ਵੀ, ਜਾਂ ਕੋਈ ਠੋਸ ਜਾਣਕਾਰੀ ਵੀ, ਪਰ ਅੱਜ ਦੀ ਜਿਹੜੀ ਜਾਣਕਾਰੀ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਜੀ ਨੇ ਪੇਸ਼ ਕੀਤੀ ਉਹ ਬਹੁਤ ਹੀ ਜ਼ਿਆਦਾ ਔਥੈਂਟਿਕ ਹੈ। ਭਾਵੇਂ ਕਿ ਉਹ ਦੋ ਕਾਗਜ਼ ਨੇ, ਪਰ ਉਹ ਦੋ ਕਾਗਜ਼ ਹੀ ਬਹੁਤ ਅਹਿਮ ਨੇ ਕਿ ਸਰਕਾਰ ਨੇ ਆਪਣੇ ਆਪ ਨੂੰ ਕਾਨੂੰਨਕ ਤੌਰ ਦੇ ਉੱਤੇ ਕਿਵੇਂ ਸੇਵ ਕੀਤਾ, ਕਾਨੂੰਨ ਦੇ ਵਿੱਚ ਤਬਦੀਲੀ ਕਰਕੇ, ਅਤੇ ਕਿਵੇਂ ਪੰਜਾਬ ਸਰਕਾਰ ਵੱਲੋਂ ਜਿਹੜੀ ਕਿ ਉਸ ਵੇਲੇ ਡੈਮੋਕਰੇਟਿਕ ਸਰਕਾਰ ਨਹੀਂ ਹੈ, ਸੈਂਟਰ ਦੇ ਅਧੀਨ ਚੱਲ ਰਹੀ ਹੈ, ਪ੍ਰੈਜੀਡੈਂਟ ਦੇ ਅਧੀਨ ਚੱਲ ਰਹੀ ਹੈ, ਉਹਦੇ ਵੱਲੋਂ ਜਿਹੜੀ ਇੱਕ ਚਿੱਠੀ ਲਿਖਵਾਈ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਅਸਥਿਰਤਾ ਨੂੰ ਠੱਲ ਪਾਉਣ ਲਈ ਜਿਹੜੀ ਫੌਜ ਭੇਜੀ ਜਾਵੇ, ਅਤੇ ਫੌਜ ਹੈ ਜਦਕਿ ਪਹਿਲਾਂ ਹੀ ਪੰਜਾਬ ਦੀ ਬਰੂਹਾਂ ਦੇ ਉੱਤੇ ਹੀ ਨਹੀਂ, ਅਤੇ ਪੰਜਾਬ ਦੇ ਅੰਦਰ ਤੱਕ ਦਰਬਾਰ ਸਾਹਿਬ ਦੇ ਅੰਦਰ ਤੱਕ ਜਿਹੜੀ ਫੌਜ ਹੈ ਪਹਿਲਾਂ ਹੀ ਪਹੁੰਚ ਚੁੱਕੀ ਹੁੰਦੀ ਹੈ। ਸੋ ਇਹ ਠੋਸ ਨੁਕਤੇ, ਠੋਸ ਕੜੀਆਂ ਹੀ ਇੱਕ ਪੂਰੀ ਤਸਵੀਰ ਬਣਾਉਂਦੇ ਨੇ ਜਿਹੜੀ ਕਿ ਸਮਝ ਆਏਗੀ ਕਿ 1984 ਦੇ ਵਿੱਚ ਹਮਲਾ ਕਿਉਂ ਕੀਤਾ ਗਿਆ, ਉਹਦੇ ਕਾਰਨ ਕੀ ਸੀ, ਉਹਦੇ ਮੰਸ਼ਾ ਕੀ ਸੀਗੀ, ਅਤੇ ਕੀ ਉਹਦੇ ਨਤੀਜੇ ਨਿਕਲੇ ਸਰਕਾਰ ਵੱਲੋਂ ਵੀ, ਅਤੇ ਜਿਹੜੀ ਪੀੜਤ ਧਿਰ ਸੀ ਉਹਦੇ ਵੱਲੋਂ। ਬਹੁਤ ਮਿਹਰਬਾਨੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।